ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡਾ ਨਾਂ ਕੀ ਆਂਟੀ ਜੀ? ਮੇਰਾ ਨਾਮ ਅਮਰਜੀਤ ਕੌਰ ਮੰਗਲ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਇੰਡੀਆ ਪੰਜਾਬ ਵਿੱਚ ਹੋਇਆ ਸੀ ਓਕੇ। ਤਾਂ 1951 ਚ ਓਕੇ। ਮਾਰਚ 30 1951 ਓਕੇ। ਤਾਂ ਪੰਜਾਬ ਇੰਡੀਆ ਵਿਚ ਇਜ਼ ਵਿਲੇਜ ਵਾਸ ਉੱਪਲ ਖਾਲਸਾ। ਉੱਪਲ ਖਾਲਸਾ। ਉੱਪਲ ਖਾਲਸਾ, ਓਕੇ। ਹਾਂਜੀ, ਡਿਸਟ੍ਰਿਕਟ ਜਲੰਧਰ। ਡਿਸਟ੍ਰਿਕਟ ਜਲੰਧਰ, ਓਕੇ। ਤੇ ਤੁਸੀਂ ਕੈਨੇਡਾ ਕਦੋਂ ਆਏ ਤੇ ਤੁਹਾਡਾ ਡਿਸੀਜਨ ਕਿੱਦਾਂ ਬਣਿਆ ਕੈਨੇਡਾ ਆਉਣ ਦਾ? ਮੇਰਾ ਡਿਸੀਜਨ ਇੱਦਾਂ ਬਣਿਆ, ਮੇਰੇ ਡੈਡ ਇੱਥੇ ਬਹੁਤ ਪੁਰਾਣੇ ਪਹਿਲਾਂ ਦੇ ਆਏ ਹੋਏ ਸੀ। 1906 ਦੇ ਵਿੱਚ ਮੇਰੇ ਡੈਡ ਇੱਥੇ ਆਏ ਹੋਏ ਸੀਗੇ। ਓਕੇ। ਸੋ ਦੇਅਰਫੋਰ ਅਸੀਂ ਸਾਰੇ ਭੈਣਾਂ ਭਰਾ ਜਿਹੜੇ ਸੀਗੇ ਅਸੀਂ ਸਾਰੇ ਇੰਡੀਆ ਬੋਰਨ ਸੀਗੇ। ਮਾਈ ਡੈਡ ਵਾਸ ਜਸਟ ਟੂ ਗੋ ਬੈਕ ਐਂਡ ਫੋਰਥ। ਹਾਂਜੀ ਹਾਂਜੀ। ਸੋ ਅਸੀਂ ਸਾਰੇ ਉਦੋਂ ਲਾ ਹੁੰਦਾ ਸੀਗਾ ਕਿ ਅਸੀਂ ਈਵਨ ਦੋ ਅਸੀਂ ਇੰਡੀਆ ਬੋਰਨ ਹੋਏ ਸੀ ਪਰ ਫਿਰ ਵੀ ਅਸੀਂ ਕੈਨੇਡੀਅਨ ਸਿਟੀਜ਼ਨ ਸੀਗੇ। ਓਕੇ। ਸੋ ਅਸੀਂ ਬਿਕਾਜ਼ ਤੁਹਾਡੇ ਫਾਦਰ ਕੈਨੇਡੀਅਨ ਸਿਟੀਜ਼ਨ ਸੀਗੇ? ਓਕੇ, ਦੈਟਸ ਵਾਈ। ਸੋ ਬਿਫੋਰ ਦ ਏਜ ਆਫ 24 ਅਸੀਂ ਸਾਰੇ ਐਜ਼ ਅ ਕੈਨੇਡੀਅਨ ਸਿਟੀਜ਼ਨ ਫਰਮ ਇੰਡੀਆ ਆ ਸਕਦੇ ਸੀਗੇ। ਓਕੇ। ਸੋ ਇਸ ਕਰਕੇ ਜਦੋਂ ਮੈਂ ਉੱਥੇ 10 ਪਾਸ ਕੀਤੀਆਂ ਤਾਂ ਮੇਰੇ ਡੈਡ ਨੇ ਜਸਟ ਸੈਂਡ ਮੀ ਹੇਅਰ। ਓਕੇ। ਇਸ ਮੇਰੇ ਇੱਥੇ ਬ੍ਰਦਰਸ ਵੱਡੇ ਸੀਗੇ ਐਂਡ ਦ ਫੈਮਿਲੀਜ਼ ਵਰ ਹੇਅਰ। ਤਾਂ ਇਸ ਕਰਕੇ ਫਿਰ ਉਹਨੇ ਮੇਰੇ ਡੈਡ ਨੇ ਮੈਨੂੰ ਉਸ ਟਾਈਮ ਮੇਰੇ ਡੈਡ ਇੰਡੀਆ ਸੀਗੇ, ਉਹਨਾਂ ਨੇ ਮੈਨੂੰ ਇੱਥੇ ਭੇਜ ਦਿੱਤਾ। ਓਕੇ। ਤੇ ਉਹ ਕਿਹੜਾ ਸਾਲ ਸੀਗਾ? ਡੂ ਯੂ ਰਿਮੈਂਬਰ ਦ ਈਅਰ? 1968। 1968, ਓਕੇ। ਤੇ ਤੁਸੀਂ ਕੈਨੇਡਾ ਕਿਸ ਤਰ੍ਹਾਂ ਆਏ? ਡਿਡ ਯੂ ਕਮ ਬਾਈ 에ਅਰ? ਓਕੇ, ਤੁਸੀਂ ਵਾਇਆ ਸੀ ਆਏ ਕਿ ਕਿੱਦਾਂ ਆਏ? ਬਾਈ 에ਅਰ, ਓਕੇ। ਤੇ ਕੈਨੇਡਾ ਵਿੱਚ ਕਿਹੜੀ ਥਾਂ ਸੀਗੀ ਸਭ ਤੋਂ ਪਹਿਲਾਂ ਜਿਹੜੇ ਤੁਸੀਂ ਲੈਂਡ ਹੋਏ, ਲਾਈਕ ਪੋਰਟ ਆਫ ਐਂਟਰੀ? ਵੈਂਕੂਵਰ, ਓਕੇ। ਤੇ ਫਿਰ ਉਹਦੇ ਬਾਅਦ ਫਿਰ ਤੁਸੀਂ ਵੈਂਕੂਵਰ ਰਹੇ ਕਿ ਸਰੀ ਆ ਗਏ? ਹਾਂਜੀ, ਅਸੀਂ ਵੈਂਕੂਵਰ, ਮੇਰੇ ਬ੍ਰਦਰਸ ਵੈਂਕੂਵਰ ਰਹਿੰਦੇ ਸੀਗੇ। ਓਕੇ। ਸੋ ਉਦੋਂ ਜ਼ਿਆਦਾ ਵੈਂਕੂਵਰ ਹੀ ਰਹਿੰਦੇ ਸੀ, ਇੱਥੇ ਸਰੀ ਵਿੱਚ ਕੋਈ ਨਹੀਂ ਹੁੰਦਾ ਸੀ। ਓਕੇ। ਓਕੇ। ਤੇ ਤੁਸੀਂ ਫਿਰ ਇਕੱਲੇ ਟਰੈਵਲ ਕੀਤਾ ਇੰਡੀਆ ਤੋਂ ਕੈਨੇਡਾ? ਹਾਂਜੀ, ਇੰਡੀਆ ਤੋਂ ਕੈਨੇਡਾ ਤੱਕ ਮੈਂ ਇਕੱਲੀ ਆਈ ਸੀ। ਓਕੇ। ਓਕੇ। ਤੇ ਜਦੋਂ ਤੁਸੀਂ ਸਭ ਤੋਂ ਪਹਿਲੀ ਵਾਰੀ ਕੈਨੇਡਾ ਆਏ ਹੈ ਨਾ, ਜਦੋਂ ਤੁਸੀਂ ਲੈਂਡ ਕੀਤੇ ਵੈਂਕੂਵਰ 에ਅਰਪੋਰਟ ਤੇ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ? ਤੁਸੀਂ ਕੀ ਨੋਟਿਸ ਕੀਤਾ? ਤੁਹਾਨੂੰ ਕਿੱਦਾਂ ਦਾ ਫੀਲ ਹੋਇਆ? ਕੀ ਫੀਲਿੰਗ ਸੀਗੀ ਤੁਹਾਡੀ ਉਸ ਟਾਈਮ ਤੇ? ਫੀਲਿੰਗ ਬਸ ਠੀਕ ਸੀਗੀ। ਕੁਝ ਸਮਥਿੰਗ ਵੈਰੀ ਡਿਫਰੈਂਟ। ਹਾਂਜੀ। ਇੰਡੀਆ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਲੱਗਾ। ਹਾਂਜੀ। ਬਟ ਵਾਸ ਨਾਈਸ। It was nice. I had no problem and I had passport and the Canadian citizen with me, so I just went right out. Totally different, nice and clean laga, and everybody was nice. Okay. Yeah. ਤੇ ਜਿਹੜੇ ਤੁਹਾਡੇ ਕੁਝ ਪਹਿਲਾ ਦਿਨ ਸੀਗੇ ਕੈਨੇਡਾ ਦੇ ਵਿੱਚ, ਤੁਸੀਂ ਕੀ ਕੀਤਾ? ਕਿਸ ਤਰ੍ਹਾਂ ਸੈਟਲ ਹੋਏ? ਥੋੜਾ ਉਹਦੇ ਬਾਰੇ ਥੋੜਾ ਦੱਸਿਓ। ਵੈਲ, ਸੈਟਲ ਹੋਣ ਦਾ ਤਾਂ ਸਾਡੀ ਫੈਮਿਲੀ ਇੱਥੇ ਸੀਗੀ। ਮੇਰੇ ਬ੍ਰਦਰ ਐਂਡ ਹਿਸ ਵਾਈਫ ਐਂਡ ਹਿਸ ਕਿਡਸ, ਦੇ ਵਰ ਆਲ ਹੇਅਰ। ਸੋ ਉਹਦੇ ਨਾਲ ਥੋੜੀ ਹੈਲਪ ਹੋ ਗਈ? ਉਹਨਾਂ ਦੇ ਨਾਲ ਮੈਨੂੰ ਕੋਈ ਫਰਕ ਨਹੀਂ ਲੱਗਾ ਇੱਥੇ ਆਣ ਕੇ। ਮੇਰੀ ਫੈਮਿਲੀ ਇੰਡੀਆ ਵੀ ਸੀ, ਇੱਥੇ ਵੀ ਸੀ। ਹਾਂਜੀ। ਸੋ ਮੈਨੂੰ ਕੋਈ ਮਿਸਿੰਗ ਨਹੀਂ ਹੋਈ। ਇਹ ਜ਼ਿਆਦਾ ਸੋਹਣਾ ਲੱਗਾ ਇੱਥੇ ਆਣ ਕੇ ਇੰਡੀਆ ਨਾਲ, ਰਾਈਟ। ਬਹੁਤ ਕਲੀਨ ਸੀਗਾ ਤਾਂ ਬਹੁਤ ਨਾਈਸ ਸੀਗਾ, ਸਾਰੇ ਬਹੁਤ ਨਾਈਸ ਸੀਗੇ। ਸੋ ਮੈਨੂੰ ਹੋਰ ਕਿਸੇ ਚੀਜ਼ ਦੀ ਕੋਈ ਵਰੀ ਨਹੀਂ ਸੀ ਸੈਟਲ ਹੋਣ ਦੀ। ਹਾਂਜੀ। ਤਾਂ ਜੂਨ ਦੇ ਵਿੱਚ ਮੈਂ ਆਈ ਸੀਗੀ। ਸੋ ਮੇਰੇ ਬ੍ਰਦਰ ਨੇ ਮੈਨੂੰ ਰਾਈਟ ਵੇ ਨਿਊ ਕੈਨੇਡੀਅਨ ਭੇਜ ਦਿੱਤਾ ਸਕੂਲ 'ਚ। ਓਕੇ। ਸੋ ਉੱਥੇ 2-3 ਹਫ਼ਤੇ ਲਾਏ, ਫਿਰ ਛੁੱਟੀਆਂ ਹੋ ਗਈਆਂ। ਉਸ ਤੋਂ ਬਾਅਦ ਮੈਂ ਸਕੂਲ ਚਲੇ ਗਈ ਮੈਂ। ਓਕੇ। ਓਕੇ। ਤੇ ਤੁਹਾਡੇ ਥੋੜਾ ਜਿਹਾ ਮੈਨੂੰ ਆਪਣੇ ਪਹਿਲਾਂ 5 ਸਾਲ ਬਾਰੇ ਦੱਸਿਓ। ਡਿਡ ਯੂ ਸਟਾਰਟ ਵਰਕਿੰਗ ਐਨੀਵੇਅਰ ਔਰ ਆਫਟਰ ਯੂ ਫਿਨਿਸ਼ਡ ਯੂਰ ਸਟੱਡੀਜ਼? ਐਂਡ ਉੱਦਾਂ ਵੀ ਇਨ ਜਨਰਲ ਤੁਹਾਡੇ ਪਹਿਲੇ 5 ਸਾਲ ਕਿਸ ਤਰ੍ਹਾਂ ਸੀਗੇ ਕੈਨੇਡਾ ਦੇ ਵਿੱਚ? ਪਹਿਲੇ 5 ਸਾਲ ਬਹੁਤ ਵਧੀਆ ਸੀਗੇ। ਮੈਂ ਹਾਂਜੀ ਟੀਨੇਜਰ ਸੀਗੀ। ਹਾਂਜੀ। ਤਾਂ ਮੈਂ ਰੀਲੀ ਇੰਜੋਏ ਕੀਤਾ ਆਪਣੀ ਫੈਮਿਲੀ ਦੇ ਨਾਲ। ਮੈਨੂੰ ਕੈਨੇਡਾ ਬਹੁਤ ਸੋਹਣਾ ਲੱਗਾ ਸੀਗਾ, ਨਾਈਸ ਸੀ, ਕਲੀਨ ਸੀ, ਸਾਰੇ ਬਹੁਤ ਨਾਈਸ ਸੀਗੇ। ਤਾਂ ਮੈਂ ਸਕੂਲ ਚਲੇ ਗਈ। ਆਣ ਕੇ ਸਕੂਲ ਜਾਂਦੀ ਸੀ, ਘਰ ਵਾਪਸ ਆ ਜਾਣਾ। ਤਾਂ ਕੋਈ ਕੰਮ ਨਹੀਂ ਕੀਤਾ। ਜਦੋਂ ਮੈਂ ਗ੍ਰੈਜੂਏਟ ਹੋਈ ਫਿਰ ਮੈਨੂੰ ਜੌਬ ਮਿਲ ਗਈ। ਓਕੇ। ਤਾਂ ਫਿਰ ਮੈਂ ਜੌਬ ਕੀਤੀ ਤਾਂ ਫਿਰ ਵਿਦਿਨ 5 ਇਅਰਸ ਤੇ ਮੇਰਾ ਵਿਆਹ ਕਰ ਦਿੱਤਾ ਮੇਰੇ ਬ੍ਰਦਰ ਨੇ। ਓਕੇ। ਓਕੇ। ਤੇ ਥੋੜਾ ਮੈਨੂੰ ਦੱਸੋ, ਜਿੱਦਾਂ ਤੁਸੀਂ ਮੈਂਸ਼ਨ ਤੁਸੀਂ ਜਦੋਂ ਇੰਡੀਆ ਤੋਂ ਇੱਥੇ ਆਏ ਦੈਨ ਤੁਸੀਂ ਫਿਰ ਤੇ ਸਕੂਲ ਵੀ ਗਏ ਹੈ ਨਾ, ਜਿੱਦਾਂ ਹਾਈ ਸਕੂਲ ਗ੍ਰੇਡ 11 ਐਂਡ 12? ਜਾਂ ਗ੍ਰੇਡ 9-10 ਚ। 9, ਹਾਂਜੀ। ਤੇ ਫਿਰ ਤੁਹਾਨੂੰ ਕੀ ਉਹਦਾ ਡਿਫਰੈਂਸ ਲੱਗੀ? ਕੋਈ ਸਕੂਲ ਵਿੱਚ ਕੋਈ ਦਿੱਕਤ ਆਈ, ਜਿੱਦਾਂ ਕੋਈ ਡਿਸਕ੍ਰਿਮੀਨੇਸ਼ਨ ਜਾਂ ਕੁਝ ਐਨੀਥਿੰਗ ਆਫ ਦੈਟ ਸੌਰਟ?
ਡਿਸਕ੍ਰਿਮੀਨੇਸ਼ਨ ਉਦੋਂ ਕੋਈ ਹੁੰਦੀ ਨਹੀਂ ਸੀ ਓਕੇ ਪਰ ਉਹ ਦਿੱਕਤ ਤਾਂ ਆਉਂਦੀ ਹੈ ਜਦੋਂ ਆਪਾਂ ਇੰਡੀਆ ਤੋਂ ਆਨੇ ਆਪਾਂ ਨੂੰ ਇੰਗਲਿਸ਼ ਇੰਨੀ ਆਉਂਦੀ ਨਹੀਂ ਹੁੰਦੀ ਹਾਂਜੀ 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 ਉਨੀ ਤਾਂ ਆਪਾਂ ਨੂੰ ਕਦੇ ਵੀ ਨਹੀਂ ਆ ਸਕਦੀ ਇੰਗਲਿਸ਼ ਸਹੀ ਗੱਲ ਹੈ ਜੀ ਸਹੀ ਗੱਲ ਹੈ ਸਟੱਡੀ ਆਲ ਯੂਰ ਲਾਈਫ ਰਾਈਟ ਹਾਂਜੀ ਤਾਂ ਉਹ ਥੋੜਾ ਮੁਸ਼ਕਲ ਤਾਂ ਆਉਂਦੀ ਸੀਗੀ ਪ੍ਰੋਜੈਕਟ ਕਰਨੀਆਂ ਜਦੋਂ ਟੀਚਰ ਨੇ ਸਮਝਾਉਣਾ ਕੁਝ ਕਈ ਵਾਰ ਸਮਝ ਨਹੀਂ ਸੀ ਲੱਗਦੀ ਹਾਂਜੀ ਸੋ ਉਹਨਾਂ ਤਾਂ ਤੁਸੀਂ ਬੈਸਟ ਕਦੇ ਵੀ ਨਹੀਂ ਹੋ ਸਕਦੇ ਜਿੰਨੇ ਇੱਥੇ ਦੇ ਬੋਰਨ ਕੇ ਇੰਡੀਆ ਰਾਈਟ ਸੋ ਇਦਾਂ ਦੀ ਦਿੱਕਤ ਥੋੜੀ ਜਿਹੀ ਆਈ ਸੀਗੀ ਉਹ ਤਾਂ ਹਾਲੇ ਵੀ ਆਉਂਦੀ ਆਪਾਂ ਨੂੰ ਵੈਰੀ ਟਰੂ ਹਾਂਜੀ ਉਹ ਤਾਂ ਬਿਕਾਜ਼ ਇਟਸ ਅ ਡਿਫਰੈਂਟ ਇਕੋਸਿਸਟਮ ਸੋ ਸੋ ਅਦਰ ਦੈਨ ਦੈਟ ਮੈਂ ਠੀਕ ਸੀਗੀ ਮਾੜਾ ਮੋਟਾ ਆਪਣੇ ਗੁਜ਼ਾਰੇ ਜੋ ਵੀ ਇੰਗਲਿਸ਼ ਹੁਣ ਵੀ ਆ ਕਰ ਲੈਂਦੀ ਹੈ ਬੋਲ ਲੈਂਦੀ ਹੈ ਹਾਂਜੀ ਹਾਂਜੀ ਉਦੋਂ ਵੀ ਥੋੜਾ ਬਹੁਤਾ ਬੈਟਰ ਹੋ ਗਈ ਅੱਗੇ ਨਾਲੋਂ ਵੈਰੀ ਟਰੂ ਸੋ 3 ਸਾਲ ਮੈਂ ਸਕੂਲ ਗਈ ਸੀਗੀ ਸੋ 3 ਸਾਲਾਂ ਦੇ ਵਿੱਚ ਇਹ ਦਿੱਕਤ ਆਈ ਸੀਗੀ ਵੀ ਇੰਗਲਿਸ਼ ਉਨੀ ਨਹੀਂ ਸੀ ਆਉਂਦੀ ਜਿੰਨੀ ਇੱਥੇ ਆਉਣੀ ਚਾਹੀਦੀ ਹੈ ਆਪਾਂ ਨੂੰ ਸੋ ਅਦਰ ਦੈਨ ਦੈਟ ਠੀਕ ਸੀ ਹੋਰ ਸਾਰਾ ਕੁਝ ਓਕੇ ਤੇ ਜਿੱਦਾਂ ਪਹਿਲਾਂ ਉਸ ਟਾਈਮ ਤੇ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀਗੀ ਕਮਿਊਨਿਟੀ ਲਾਈਫ ਉਸ ਟਾਈਮ ਤੇ ਬਹੁਤ ਚੰਗੀ ਹੁੰਦੀ ਸੀ ਬਹੁਤ ਸੋਹਣੀ ਹੁੰਦੀ ਸੀਗੀ ਕਿਉਂਕਿ ਬਹੁਤ ਜ਼ਿਆਦਾ ਇੱਥੇ ਲੋਕ ਆਪਣੇ ਹੈ ਨਹੀਂ ਸੀ ਘੱਟ ਸੀਗੇ ਤਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ ਸਾਰੇ ਇੱਕ ਦੂਜੇ ਨੂੰ ਇਨਵਾਈਟ ਕਰਦੇ ਹੁੰਦੇ ਸੀਗੇ ਕ੍ਰਿਸਮਸ ਟਾਈਮ ਵੀ ਇੱਕ ਦੂਜੇ ਦੇ ਜ਼ਰੂਰ ਜਾਂਦੇ ਹੁੰਦੇ ਸੀਗੇ ਬੇਸ਼ੱਕ ਦੀ ਇੱਕ ਬਾਕਸ ਚਾਕਲੇਟ ਦਾ ਜਾਂ ਇੱਕ ਬਾਕਸ ਔਰੇਂਜਸ ਦਾ ਲੈ ਕੇ ਜਾਣਾ ਪਰ ਜਾਣਾ ਜ਼ਰੂਰ ਇੱਕ ਦੂਜੇ ਦੇ ਤਾਂ ਇੱਕ ਦੂਜੇ ਨਾਲ ਬਹੁਤ ਮੁਹੱਬਤ ਕਰਦੇ ਸੀਗੇ ਤਾਂ ਕਿਉਂਕਿ ਸਾਰਿਆਂ ਦੀਆਂ ਫੈਮਲੀਆਂ ਐਕਸਟੈਂਡਡ ਨਹੀਂ ਸੀ ਇੱਥੇ ਤਾਂ ਜਾਨੀ ਬਹੁਤ ਜ਼ਿਆਦਾ ਪਿਆਰ ਸੀ ਆਪਣੀ ਕਮਿਊਨਿਟੀ 'ਚ ਪਹਿਲਾਂ ਉਸ ਟਾਈਮ ਤੇ ਹਾਂਜੀ ਤੇ ਇੰਡੀਅਨ ਫੈਸਟੀਵਲਸ ਵੀ ਸੈਲੀਬ੍ਰੇਟ ਕਰਦੇ ਹੁੰਦੇ ਸੀ ਇਕੱਠੇ ਮਿਲ ਕੇ ਇੰਡੀਅਨ ਲਾਈਕ ਦੀਵਾਲੀ ਹੋਲੀ ਨਹੀਂ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ ਓਕੇ ਇੰਨਾ ਜ਼ਿਆਦਾ ਨਹੀਂ ਸੀ ਕਰਦੇ ਹੁੰਦੇ ਸਿਰਫ ਆਪਣੇ ਗੁਰਦੁਆਰਾ ਸਾਹਿਬ ਜਾਂਦੇ ਸੀ ਲੋਕੀ ਰਾਈਟ ਹਾਂਜੀ ਹਾਂਜੀ ਤਾਂ ਬਾਕੀ ਵੈਡਿੰਗ ਵਗੈਰਾ ਤੇ ਪਾਰਟੀਆਂ ਵਗੈਰਾ ਹੁੰਦੀਆਂ ਸੀਗੀਆਂ ਬਟ ਨੋਟ ਲਾਈਕ ਜਿੱਦਾਂ ਹੋਣੀ ਇਦਾਂ ਸਿੰਪਲ ਵਨਸ ਯਾ ਓਕੇ ਤੇ ਫਿਰ ਉਦੋਂ ਬਾਅਦ ਜਦੋਂ ਤੁਸੀਂ ਮੈਂਸ਼ਨ ਕੀਤਾ ਕਿ ਤੁਹਾਡੇ ਬ੍ਰਦਰਸ ਆਲਰੇਡੀ ਸੀਗੇ ਕੈਨੇਡਾ ਵਿੱਚ ਤੁਸੀਂ ਵੀ ਆ ਗਏ ਫਿਰ ਇਵੈਂਚੁਅਲੀ ਤੁਹਾਡੇ ਮਦਰ ਐਂਡ ਬਾਕੀ ਫੈਮਿਲੀ ਵੀ ਇੱਥੇ ਦੇ ਮੂਵ ਟੂ ਇੰਡੀਆ ਟੂ ਕੈਨੇਡਾ ਮੇਰੇ ਡੈਡ ਤਾਂ ਜਿੱਦਾਂ ਮੈਂ ਦੱਸਿਆ ਉਹ ਤਾਂ ਇੱਥੇ ਹੀ ਸੀਗੇ ਪਰ ਜਦੋਂ ਮੈਂ ਆਈ ਉਦੋਂ ਉਸ ਟਾਈਮ ਇੰਡੀਆ ਸੀਗੇ ਹਾਂਜੀ ਹਾਂਜੀ ਤਾਂ ਉਦੋਂ ਬਾਅਦ ਫਿਰ ਉਹ ਰੀਲੀ ਉਹਨਾਂ ਨਹੀਂ ਸੀ ਮੰਗਦੇ ਬਿਕਾਜ਼ ਉਹ 올ਡ ਸੀਗੇ ਉੱਥੇ ਰਹਿਣਾ ਮੰਗਦੇ ਸੀ ਮੇਰੀ ਮਾਮ ਨੇ ਸੀ ਇੱਥੇ ਆਈ ਪਹਿਲਾਂ ਓਕੇ ਉਹ ਸ਼ੀ ਵਾਸ ਇਨ ਇੰਡੀਆ ਆਲ ਦ ਟਾਈਮ ਹਾਂਜੀ ਹਾਂਜੀ ਪਰ ਦੈਨ ਜਦੋਂ ਫਿਰ ਮੈਂ ਆ ਗਈ ਉਸ ਤੋਂ ਬਾਅਦ ਮੇਰੀ ਇੱਕ ਸਿਸਟਰ ਹੋਰ ਸੀਗੀ ਉਹ ਵੀ ਆ ਗਈ ਓਕੇ ਤਾਂ ਫਿਰ ਉਹ ਇਕੱਲੇ ਰਹਿ ਗਏ ਦੈਨ ਵੀ ਥਾਟ ਵੀ ਉਹ ਇਕੱਲੇ ਆ ਹੁਣ ਉਹਨਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ ਹੈ ਸੋ ਉਹਨਾਂ ਨੂੰ ਵੀ ਇੱਥੇ ਸੱਦ ਲਿਆ ਸੀ ਓਕੇ ਤਾਂ ਫਿਰ ਇੱਥੇ ਆਣ ਕੇ ਫਿਰ ਉਹ ਦੋਨਾਂ ਦੀ ਜਿੱਦਾਂ ਡੈਥ ਇੱਥੇ ਹੋਈ ਸਾਡੇ ਕੋਲ ਸੋ ਪਿੱਛੇ ਸਾਡੇ ਉਹ ਕੋਈ ਨਹੀਂ ਸੀ ਤਾਂ ਨਾ ਕੋਈ ਹੋਣਿਆ ਓਕੇ ਤੁਸੀਂ ਫਿਰ ਜਾਂਦੇ ਰਹਿੰਦੇ ਸੀ ਇੰਡੀਆ ਵਿਜ਼ਿਟ ਕਰਦੇ ਰਹਿੰਦੇ ਸੀ ਆਪ ਜਦੋਂ ਤੁਸੀਂ ਕੈਨੇਡਾ ਆਏ ਸਭ ਤੋਂ ਪਹਿਲੀ ਵਾਰੀ ਲਾਈਕ ਉਸ ਤੋਂ ਬਾਅਦ ਨੂੰ ਸਾਡੇ ਫਿਰ ਪੇਰੈਂਟਸ ਵੀ ਮੇਰੇ ਆ ਗਏ 1970 ਚ ਆਈ ਥਿੰਕ ਤਾਂ ਪਿੱਛੇ ਸਾਡੇ ਕੋਈ ਨਹੀਂ ਸੀਗਾ ਤਾਂ ਫਿਰ ਸਾਡਾ ਵੈਡਿੰਗ ਵਿਆਹ ਹੋਇਆ ਆ 1973 ਚ ਹਾਂਜੀ ਤਾਂ ਉਦੋਂ ਬਾਅਦ ਮੇਰੇ ਹਸਬੰਡ ਦੀ ਫੈਮਿਲੀ ਦਾ ਪਿੱਛੇ ਕੋਈ ਹੈ ਨਹੀਂ ਸੋ ਅਸੀਂ ਬਹੁਤ ਚਿਰ ਨਹੀਂ ਗਏ ਇੰਡੀਆ ਨੂੰ ਵਾਪਸ ਤਾਂ ਮੇਰਾ ਖਿਆਲ 1900 ਆਫਟਰ 29 ਇਅਰਸ ਫਿਰ ਮੈਂ ਇੰਡੀਆ ਨੂੰ ਗਈ ਸੀ ਫਸਟ ਟਾਈਮ 29 ਇਅਰਸ ਓਕੇ ਉਹ ਅਸੀਂ ਜਾਣਾ ਦੋਨਾਂ ਨੇ ਸੀ ਮੈਂ ਤਾਂ ਮੇਰੇ ਹਸਬੰਡ ਨੇ ਪਰ ਦੈਨ ਇਹਨਾਂ ਨੂੰ ਸਿੱਧੀ ਵਾਲਿਆਂ ਦਾ ਆ ਗਿਆ ਵੀ ਤੁਸੀਂ ਗੋ ਹੈਡ ਕਰ ਲਓ ਸਾਡੀ ਪ੍ਰਾਪਰਟੀ ਸੀਗੀ ਲੋਟਸ ਵਗੈਰਾ ਬਣਾਉਣੀਆਂ ਸੀ ਤਾਂ ਦੈਨ ਇਹ ਗਏ ਨਹੀਂ ਤਾਂ ਮੈਂ ਗਈ ਸੀ ਆਪਣੇ ਵੱਡੇ ਬ੍ਰਦਰ ਦੇ ਨਾਲ ਤਾਂ ਮੇਰੀ ਭਰਜਾਈ ਸੀ ਉਹਨਾਂ ਦੇ ਨਾਲ ਅਸੀਂ ਰੈਡੀ ਹੋਏ ਸੀ ਪਰ ਦੈਨ ਹੀ ਸਟੇਡ ਐਂਡ ਆਈ ਵੈਂਟ ਓਕੇ ਸੋ ਫਰਸਟ ਟਾਈਮ 29 ਇਅਰਸ ਤੱਕ ਗਈ ਸੀਗੀ ਤਾਂ ਮੈਨੂੰ ਬਹੁਤ ਡਿਫਰੈਂਟ ਲੱਗਾ ਇੰਡੀਆ ਜਾ ਕੇ ਹਾਂਜੀ ਕਿਉਂਕਿ ਜਦੋਂ ਮੈਂ ਆਈ ਸੀ ਮੈਂ 17 ਸੀਗੀ ਤਾਂ ਤਾਂ ਮੈਨੂੰ ਬਹੁਤ ਟੋਟਲੀ ਤੁਸੀਂ 29 ਇਅਰਸ ਤੋਂ ਬਾਅਦ ਗਏ ਕਿ ਵੈਨ ਯੂ ਵਰ 29 ਤੁਸੀਂ ਤਾਂ ਗਏ 29 ਇਅਰ ਇੱਥੇ ਆਈ ਨੂੰ ਹੋ ਗਿਆ ਸੀ ਹਾਂ 29 ਇਅਰਸ ਤੋਂ ਬਾਅਦ ਗਏ ਯੈਸ ਆਈ ਥਿੰਕ ਵਾਸ 97 ਓਕੇ ਤਾਂ ਫਿਰ ਗਏ ਸੀ ਇੰਡੀਆ ਕਿਉਂਕਿ ਸਾਡਾ ਪਿੱਛੇ ਕੋਈ ਹੈ ਨਹੀਂ ਸੀ ਸੋ ਵੀ ਜਸਟ ਹਾਂਜੀ ਵੈਂਟ ਟੂ ਵਿਜ਼ਿਟ ਯਾਦ ਉਦੋਂ ਬਾਅਦ ਫਿਰ ਅਸੀਂ ਪਹਿਲਾਂ ਮੈਂ ਗਈ ਸੀ ਫਿਰ 2000 ਵਿੱਚ ਅਸੀਂ ਦੋਨੇ ਮੈਂ ਆਪਣੇ ਹਸਬੰਡ ਨੂੰ ਵੀ ਲੈ ਕੇ ਗਈ ਓਕੇ ਤਾਂ ਉਦੋਂ ਬਾਅਦ 2 ਵਾਰੀ ਫਿਰ ਮੈਂ 4 ਵਾਰੀ ਗਈ ਸੋ ਫਾਰ ਅੱਛਾ ਓਕੇ ਸਾਡੇ ਹਾਂ ਨਹੀਂ ਪਿੱਛੇ ਕੋਈ ਨਹੀਂ ਅਸੀਂ ਉਹਦੇ ਵਿਜ਼ਿਟ ਕਰਨ ਆ ਜੇ ਇਹ ਗਏ ਸੀ ਓਕੇ ਤੇ ਹੋਰ ਕੋਈ ਐਕਸਪੀਰੀਐਂਸਸ ਤੁਸੀਂ ਦੱਸਣਾ ਚਾਹੁੰਦੇ ਹੋ ਕੈਨੇਡਾ ਦੇ ਵਿੱਚ ਜਿੱਦਾਂ ਦੈਟ ਹੈਲਪਡ ਯੂ ਸੈਟਲ ਬੈਟਰ ਇਨ ਕੈਨੇਡਾ ਜਿੱਦਾਂ ਤੁਹਾਡਾ ਮਾਈਗ੍ਰੇਸ਼ਨ ਪ੍ਰੋਸੈਸ ਸੀਗਾ ਉਹ ਤੁਹਾਨੂੰ ਈਜ਼ੀ ਹੋ ਗਿਆ ਲਾਈਕ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਤੁਹਾਡੇ ਬ੍ਰਦਰਸ ਆਲਰੇਡੀ ਸੀਗੇ ਸੋ ਉਹਦੇ ਨਾਲ ਤੁਹਾਨੂੰ ਕਾਫੀ ਹੈਲਪ ਮਿਲੀ ਕੁਝ ਹੋਰ ਚੀਜ਼ਾਂ ਜਿਹਦੇ ਨਾਲ ਤੁਹਾਨੂੰ ਥੋੜੀ ਈਜ਼ ਹੋਈ ਹੋਏ ਕੈਨੇਡਾ ਦੇ ਵਿੱਚ ਸੈਟਲ ਹੋਣ ਲਈ ਨਹੀਂ ਹੋਰ ਕੋਈ ਸਟਰਗਲ ਮੈਨੂੰ ਕੋਈ ਕਰਨਾ ਨਹੀਂ ਪਿਆ ਹਾਂਜੀ everything was there for me ਹਾਂਜੀ ਤਾਂ ਮੈਂ ਸਕੂਲ ਚਲੇ ਗਈ ਸਕੂਲ ਤੋਂ ਬਾਅਦ
I got married, ਮੇਰੇ ਹਾਂਜੀ। ਹਸਬੰਡ ਵੀ ਕੰਮ ਕਰਦੇ ਸੀ, ਅਸੀਂ ਦੋਨੇ ਹੀ ਕੰਮ ਕਰਦੇ ਸੀਗੇ। ਹਾਂਜੀ ਤਾਂ ਕੋਈ ਇਦਾਂ ਦਾ ਸਟਰਗਲ ਨਹੀਂ ਕਰਨਾ ਪਿਆ ਜਿਹੜਾ ਮੈਂ ਕੁਝ ਕਹਿ ਸਕਦੀ ਹਾਂ। ਹਾਂਜੀ। ਸੋ ਅਸੀਂ ਫਾਈਨ ਸੀਗੇ। Fine ਸੀਗੇ। ਤਾਂ ਮੈਂ ਡਾਊਨਟਾਊਨ ਕੰਮ ਕਰਦੀ ਰਹੀ ਹਾਂ। Okay। ਕੈਨੇਡਾ ਪੋਸਟ ਜਿਹੜਾ ਮੇਨ ਪੋਸਟ ਹਾਂਜੀ, ਆਫਿਸ ਹਾਂਜੀ। ਉੱਥੇ ਕੰਮ Very ਕੀਤਾ ਮੈਂ। nice। ਉਸ ਤੋਂ ਬਾਅਦ ਮੈਨੂੰ 1992 18 ਸਾਲ ਮੈਂ ਉੱਥੇ ਕੀਤਾ ਸੀਗਾ। ਐਂਡ ਦੈਨ ਸਾਡੇ ਬੱਚੇ ਵੱਡੇ ਹੋ ਗਏ। ਸੋ ਦੈਨ ਮੇਰੇ ਹਸਬੰਡ ਕਹਿੰਦੇ ਫਾਈਨੈਂਸ਼ੀਅਲੀ ਆਪਾਂ ਠੀਕ ਹਾਂ, ਹਾਂਜੀ। ਸੋ ਤੂੰ ਕੰਮ ਛੱਡ ਦੇ ਤਾਂ ਸਟੇ ਹੋਮ ਵਿਦ ਦ ਕਿਡਸ। ਓਕੇ। ਸੋ ਜਦੋਂ ਬੱਚੇ ਮੇਰੇ ਸਕੂਲ ਜਾਂਦੇ ਸੀ, ਯੂਨੀਵਰਸਿਟੀ ਜਾਂਦੇ ਸੀ, ਮੈਂ ਆਈ ਹੋਮ ਫॉर them। ਹਾਂਜੀ, very nice, So, very so nice। then ever since I'm home, Okay। yeah, then my kids got married, and ਹਾਂਜੀ। now then I'm taking care of my grandkids now. Okay। Yeah. Very nice, very nice। So I don't know what else to say. ਹਾਂਜੀ। Struggle कोई खास नहीं हुआ, everything was there for me, and then no harships. ਨਹੀਂ ਦੈਟਸ ਵੈਰੀ ਗੁੱਡ ਟੂ ਨੋ। ਤੇ ਇੱਕ ਹੋਰ ਕੁਐਸਚਨ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਕਿ ਜਿਹੜੀ ਇੱਥੇ ਪੰਜਾਬੀ ਕਮਿਊਨਿਟੀ ਇਨ ਜਨਰਲ ਹੈ ਬੈਕ ਦੈਨ, ਨਾਟ ਨਾਓ, ਬੈਕ ਦੈਨ 1970s 80s ਦੇ ਵਿੱਚ, ਉਹਨਾਂ ਦਾ ਜਿਹੜੇ ਇੱਥੇ ਦੇ ਐਬੋਰੀਜਨਲ ਪੀਪਲ ਨੇ ਫਰਸਟ ਨੇਸ਼ਨ ਪੀਪਲਸ ਨੇ, ਉਹਨਾਂ ਦੇ ਨਾਲ ਰਿਲੇਸ਼ਨ ਕਿੱਦਾਂ ਦਾ ਰਿਹਾ? ਔਰ ਜੇ ਤੁਹਾਡਾ ਕੋਈ ਪਰਸਨਲ ਕੋਈ ਇਨਕਾਊਂਟਰ ਰਿਹਾ ਹੋਵੇ ਪੋਜ਼ਿਟਿਵ ਔਰ ਨੈਗੇਟਿਵ, ਥੋੜਾ ਜਿਹਾ ਉਹਦੇ ਬਾਰੇ ਦੱਸਿਓ। ਕੋਈ ਜਿਹੜੇ ਇੱਥੇ ਦੇ ਨੇਟਿਵਸ ਨੇ ਉਹਨਾਂ ਦੇ ਨਾਲ। ਰਿਲੇਟਿਵਸ ਦੇ ਨਾਲ ਮੈਂ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੁੰਦੀ ਦੇਖੀ। ਓਕੇ। ਨਾ ਕਦੇ ਸੁਣਿਆ ਹੀ ਹੈ ਇਦਾਂ ਦੀ ਗੱਲ ਕੋਈ ਵੀ, ਹੈ ਨਾ। ਹਾਂਜੀ। ਤਾਂ ਥਿੰਕ I've never even seen them। ਇੱਕ ਲੇਡੀ ਮੇਰੇ ਨਾਲ ਕੰਮ ਕਰਦੀ ਹੁੰਦੀ ਸੀਗੀ ਓਕੇ। at the beginning, and there was nothing, no discrimination, nothing. Okay, everything normal। So I don't know much about that। Okay। ਤਾਂ I think it's been fine। ਕੋਈ ਪ੍ਰੋਬਲਮ ਇਹਨਾਂ ਤਾਂ ਦਿਸੀ ਨਹੀਂ ਉਹਨਾਂ ਦੇ ਨਾਲ ਕੋਈ ਕਿਸੇ ਦੀ। ਹਾਂਜੀ। ਓਕੇ, ਠੀਕ ਹੈ। ਤੇ ਤੁਹਾਡੇ ਕੋਲ ਕੋਈ ਪੁਰਾਣੀ ਫੋਟੋਗ੍ਰਾਫਸ, ਡਾਕੂਮੈਂਟਸ ਜਾਂ ਕੁਝ ਆਰਟੀਫੈਕਟਸ ਨੇ ਲਾਈਕ ਜਦੋਂ ਤੁਸੀਂ ਕੈਨੇਡਾ ਆਏ ਥੇ ਉਸ ਟਾਈਮ ਦੇ? ਡੂ ਯੂ ਸਟਿਲ ਹੈਵ them? ਮੇਰੀ ਫੋਟੋ? ਹਾਂਜੀ, ਲਾਈਕ ਹਾਂਜੀ ਤੁਹਾਡੀ ਫੋਟੋ ਜਾਂ ਕੁਝ ਐਨੀਥਿੰਗ ਕੋਈ ਪੁਰਾਣੀ ਫੋਟੋਗ੍ਰਾਫਸ ਜਾਂ ਡਾਕੂਮੈਂਟਸ ਉਸ ਟਾਈਮ ਦੀਆਂ ਹੋ ਗਈਆਂ ਤਾਂ ਸਹੀ। ਓਕੇ। ਓਕੇ, ਕੋਈ ਬਾਤ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਨੋ ਪ੍ਰੋਬਲਮ, ਬਾਅਦ 'ਚ ਜਦੋਂ whenever you find we can just scan them। Yeah, I have one picture I can show you। Okay, but sure। It's a painting though। ਅੱਛਾ, ਓਕੇ, ਕੋਈ ਨਹੀਂ, ਅਸੀਂ ਦੇਖ ਲੈਂਦੇ ਹਾਂ, ਨੋ ਪ੍ਰੋਬਲਮ। ਬਟ ਥੈਂਕ ਯੂ ਸੋ ਮਚ, ਤੁਸੀਂ ਟਾਈਮ ਕੱਢਿਆ ਫॉर ਦਿਸ ਪ੍ਰੋਜੈਕਟ ਐਂਡ ਆਪਣੀ ਸਟੋਰੀ ਸ਼ੇਅਰ ਕੀਤੀ। ਹਾਂਜੀ, ਵੀ ਰੀਅਲੀ ਅਪਰੀਸ਼ੀਏਟ ਯੂਰ ਟੇਕਿੰਗ ਆਊਟ ਯੂਰ ਟਾਈਮ। Thank you। ਥੈਂਕ ਯੂ।